एक कदम मेरा तेरे वल, एक कदम तेरा मेरे वल, मिटा देवेगा फासला, कदम जद रल के तुर पे ते बन जाना ही काफिला, बन जाना ही काफिला। काफिला टीवी प्रोग्राम ਦੇ ਵਿੱਚ मैं करन गिल ਅੱਜ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਗਿਆ ਜੀ। ਮਈ ਦੀ 15 ਤਰੀਕ ਹੈ ਔਰ ਬਹੁਤ ਖੂਬਸੂਰਤ ਜਿਹੜਾ ਵੈਦਰ ਹੈ ਜਿਹਦੀ ਅਸੀਂ ਉਡੀਕ ਸਾਰਾ ਸਾਲ ਕਰਦੇ ਹਾਂ ਆ ਗਿਆ ਜੀ। ਸੋ ਇੱਕ ਅਸੀਂ ਤਾਂ ਗੀਤ ਆਪਣੇ ਵੱਲੋਂ ਕਰਨੀ ਚਾਹਾਂਗੇ ਜਿੰਨੇ ਵੀ ਸਾਡੇ ਦਰਸ਼ਕ ਨੇ ਜਿਨ੍ਹਾਂ ਦੇ ਵਿੱਚ ਬਹੁਤਾਤ ਗਿਣਤੀ ਦੇ ਵਿੱਚ ਬਜ਼ੁਰਗ ਵੀ ਸਾਨੂੰ ਸੁਣਦੇ ਨੇ ਜਾਂ ਬੱਚੇ ਨੇ ਉਹਨਾਂ ਦੇ ਲਈ ਜ਼ਰੂਰੀ ਹੈ ਕਿ ਜਦੋਂ ਹੀਟ ਵੇਵ ਹੈ ਜਿੱਦਾਂ ਅੱਜ ਥੋੜ੍ਹਾ ਜਿਹਾ ਹੀਟ ਵਾਲਾ ਮੌਸਮ ਹੈ ਸੋ ਕੋਸ਼ਿਸ਼ ਕੀਤੀ ਜਾਵੇ ਜੇਕਰ ਤੁਸੀਂ ਬਾਹਰ ਜਾਂਦੇ ਹੋ ਤਾਂ ਆਪਣੇ ਨਾਲ ਪਾਣੀ ਤੁਸੀਂ ਜ਼ਰੂਰ ਕੈਰੀ ਕਰੋ ਵਾਟਰ ਬੋਟਲਸ ਸੋ ਡੀਹਾਈਡਰੇਸ਼ਨ ਤੋਂ ਬਚਿਆ ਜਾ ਸਕਦਾ ਉਹਦੇ ਨਾਲ। ਸਾਡੇ ਪ੍ਰੋਵਿੰਸ ਦੇ ਵਿੱਚ ਇਲੈਕਸ਼ਨਸ ਦਾ ਬਿਗਲ ਵੱਜ ਚੁੱਕਿਆ ਹੈ। ਜਿਹੜੀਆਂ ਵੱਖ-ਵੱਖ ਪਾਰਟੀ ਨੇ ਆਪਣੇ ਵੱਖ-ਵੱਖ ਪਲੇਟਫਾਰਮ ਤੋਂ ਲੋਕਾਂ ਦੇ ਲਈ ਵਾਅਦੇ ਕਰ ਰਹੇ ਨੇ ਔਰ ਜਿਹੜੀ ਸਰਕਾਰ ਪਹਿਲਾਂ ਚੱਲ ਰਹੀ ਸੀ ਉਹਨਾਂ ਵੱਲੋਂ ਵੀ ਵਾਅਦੇ ਕੀਤੇ ਜਾ ਰਹੇ ਨੇ ਔਰ ਦੂਸਰੀਆਂ ਪਾਰਟੀਆਂ ਵੱਲੋਂ ਵੀ ਜਿਹੜੇ ਅਪੋਨੈਂਟਸ ਨੇ ਉਹਨਾਂ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੇ ਵਾਅਦੇ ਕੀਤੇ ਜਾ ਰਹੇ ਨੇ। ਸੋ ਇਲੈਕਸ਼ਨਸ ਦੇ ਇਹਨਾਂ ਪ੍ਰੋਗਰਾਮਸ ਦੇ ਵਿੱਚ ਅੱਜ ਸਾਡੇ ਸਟੂਡੀਓ ਦੇ ਵਿੱਚ ਬਰੈਂਪਟਨ ਈਸਟ ਤੋਂ ਲਿਬਰਲ ਜਿਹੜੇ ਕੈਂਡੀਡੇਟ ਨੇ ਜੰਨਤ ਗਰੇਵਾਲ ਉਹ ਪਹੁੰਚੇ ਹੋਏ ਨੇ। ਆਓ ਸਾਰਿਆਂ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦੇ ਹਾਂ ਸਟੂਡੀਓ 'ਚ ਸਵਾਗਤ ਤੇ ਫਿਰ ਅਗਾਂਹ ਉਹਨਾਂ ਦੇ ਨਾਲ ਗੱਲਬਾਤ ਤੋਰਦੇ ਹਾਂ। ਜੰਨਤ ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਸਟੂਡੀਓ ਦੇ ਵਿੱਚ ਸਵਾਗਤ। ਸਤਿ ਸ਼੍ਰੀ ਅਕਾਲ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਐਂਡ ਥੈਂਕ ਯੂ ਫॉर ਹੈਵਿੰਗ ਮੀ ਔਨ ਯੋਰ ਸ਼ੋ ਜੀ। ਜੀ ਜੰਨਤ ਪਹਿਲਾਂ ਤਾਂ ਅਸੀਂ ਚਾਹਾਂਗੇ ਵੀ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨਾਲ ਤੁਸੀਂ ਦੋ ਸ਼ਬਦ ਆਪਣੇ ਬਾਰੇ ਸਾਂਝੇ ਕਰੋ। ਆਪਣੀ ਇੰਟਰੋਡਕਸ਼ਨ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋ ਪਹਿਲਾਂ ਫਰਸਟ ਐਂਡ ਫੋਰਮੋਸਟ ਮੈਂ ਬਰੈਂਪਟਨ ਈਸਟ ਤੋਂ 1999 ਤੋਂ ਰਹਿ ਰਹੀ ਹਾਂ। ਮੈਂ BSc ਕੀਤਾ ਬਾਇਓਲੋਜੀਕਲ ਸਾਇੰਸਿਸ ਦੇ ਵਿੱਚ ਅਤੇ ਮੈਂ ਬਾਅਦ 'ਚੋਂ ਇੱਕ ਪੋਸਟ ਬੈਚਲਰ ਸਰਟੀਫਿਕੇਟ ਕੀਤਾ ਪੇਨ ਮੈਨੇਜਮੈਂਟ ਦੇ ਵਿੱਚ। ਸੋ ਮੇਰੀ ਸਾਇੰਸਿਸ ਦੀ ਬੈਕਗਰਾਊਂਡ ਹੈਗੀ ਹੈ ਐਜ਼ ਵੈਲ ਐਜ਼ ਮੈਥ ਐਂਡ ਫਿਜ਼ਿਕਸ। ਪਰ ਮੈਂ ਅੰਟੈਰੀਓ ਲਿਬਰਲ ਪਾਰਟੀ ਅਤੇ ਫੈਡਰਲ ਲਿਬਰਲ ਪਾਰਟੀ ਦੇ ਨਾਲ ਮੈਂ 18 ਸਾਲ ਨਾਲ ਜੁੜੀ ਹੋਈ ਹਾਂ ਅਤੇ ਆਪਾਂ ਬਹੁਤ ਸਾਰੇ ਵੋਲੰਟੀਅਰ ਦਾ ਕੰਮ ਕੀਤਾ ਹੈ ਪਰ ਮੈਂ ਆਲਸੋ ਆਫਿਸਾਂ ਦੇ ਵਿੱਚ ਕੰਮ ਕੀਤਾ ਸੀ। ਮੋਸਟ ਪ੍ਰੋਮੀਨੈਂਟ ਜਿਹੜੀ ਹੈਗੀ ਆ ਮੈਂ ਰੂਬੀ ਸਹੋਤਾ ਦੀ ਪਹਿਲੀ ਕੈਂਪੇਨ ਨੂੰ ਆਈ ਵਾਸ ਹਰ ਕੈਂਪੇਨ ਮੈਨੇਜਰ ਐਜ਼ ਵੈਲ ਐਜ਼ ਹਰ ਕੈਂਡੀਡੇਟ ਏਡ ਅਤੇ ਮੈਂ ਸੋਨੀਆ ਸਿੱਧੂ ਦੇ ਆਫਿਸ ਦੇ ਵਿੱਚ ਵੀ ਕੰਮ ਕੀਤਾ ਆ। ਫਿਰ ਜਦੋਂ ਮੈਂ ਸਰਟੀਫਿਕੇਟ ਫਿਨਿਸ਼ ਕਰਦੀ ਸੀ ਮੈਂ ਐਕਚੁਅਲੀ ਕੁਈਨਸ ਪਾਰਕ ਦੇ ਵਿੱਚ ਇੱਕ ਰੀਜਨਲ ਐਡਵਾਈਜ਼ਰ ਸੀ ਗੋਲਡਨ ਹੋਰਸ਼ੂ ਵਾਸਤੇ ਵਿਚ ਕਵਰਡ the Peel, Halton, Hamilton and Niagara regions. So मैं बहुत सारे काम किया policy वास्ते जिधर healthcare, education, consumer goods and services, education दे नाल ते मेरे को policy दी जानकारी है। So मैं ਜਦੋਂ ਮੈਂ ਕੁਈਨਸ ਪਾਰਕ ਕੰਮ ਕਰਦੀ ਸੀ ਮੇਰਾ ਪੈਸ਼ਨ ਐਕਚੁਅਲੀ ਐਜੂਕੇਸ਼ਨ ਦੇ ਨਾਲ ਜੁੜਿਆ ਸੀ ਅਤੇ ਮੈਂ ਇੱਕ ਸਕੂਲ ਵੀ ਖੋਲ੍ਹਿਆ ਹੋਇਆ ਸੀ ਬਰੈਂਪਟਨ ਈਸਟ ਦੇ ਵਿੱਚ। ਸੋ ਮੈਂ ਬੱਚਿਆਂ ਨੂੰ ਹੁਣ ਪੜ੍ਹਾਉਂਦੀ ਹਾਂ ਅਤੇ ਆਪਾਂ ਐਜੂਕੇਸ਼ਨ ਦੇ ਬਾਰੇ ਇਸ ਇਲੈਕਸ਼ਨ ਦੇ ਵਿੱਚ ਬਹੁਤ ਇੰਪੋਰਟੈਂਟ ਹੈਗੀ ਆ ਐਜ਼ ਵੈਲ ਐਜ਼ ਹੈਲਥ ਕੇਅਰ। ਸੋ ਇਸ ਕਰਕੇ ਮੈਂ ਹੁਣ ਇਸ ਇਲੈਕਸ਼ਨ ਦੇ ਵਿੱਚ ਖੜੀ ਹੈਗੀ ਹਾਂ। ਸਾਡੇ ਬੱਚੇ ਵਾਸਤੇ ਫੈਮਲੀਜ਼ ਵਾਸਤੇ ਬਹੁਤ ਮਜਬੂਰੀਆਂ ਸੀ ਡਿਊਰਿੰਗ ਦ ਪੈਂਡੈਮਿਕ ਦੈਟ ਵੀ ਵਾਂਟ ਟੂ ਐਡਰੈਸ ਇਨ ਦਿਸ ਇਲੈਕਸ਼ਨ। ਜੀ ਜੰਨਤ ਤੁਸੀਂ ਲਿਬਰਲ ਦੇ ਕੈਂਡੀਡੇਟ ਹੋ ਬਰੈਂਪਟਨ ਈਸਟ ਤੋਂ ਥੋੜ੍ਹਾ ਜਿਹਾ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਤੁਸੀਂ ਬਰੈਂਪਟਨ ਈਸਟ ਕਿਉਂ ਚੁਣਿਆ ਅਤੇ ਇਹਦੀਆਂ ਬਾਊਂਡਰੀਜ਼ ਕੀ ਨੇ ਜਿਹੜਾ ਇਹਦੇ ਵਿੱਚ ਕਿੰਨਾ ਕੁ ਏਰੀਆ ਜਿਹੜਾ ਕਵਰ ਹੁੰਦਾ? ਹਾਂਜੀ ਸੋ ਜਿਵੇਂ ਮੈਂ ਕਿਹਾ ਸੀ ਮੈਂ ਬਰੈਂਪਟਨ ਈਸਟ ਤੋਂ 1999 ਤੋਂ ਰਹਿ ਰਹੀ ਹਾਂ। ਮੇਰਾ ਬਿਜ਼ਨਸ ਵੀ ਬਰੈਂਪਟਨ ਈਸਟ ਦੇ ਵਿੱਚ ਹੈਗੀ ਆ। ਸੋ ਮੈਂ ਇੱਕ ਸਮਾਲ ਬਿਜ਼ਨਸ ਓਨਰ ਵੀ ਹਾਂ ਬਰੈਂਪਟਨ ਈਸਟ ਦੇ ਵਿੱਚ ਅਤੇ ਜਦੋਂ ਪੈਂਡੈਮਿਕ ਹੋਇਆ ਸੀ ਲੋਟ ਆਫ ਸਮਾਲ ਬਿਜ਼ਨਸ ਓਨਰਸ ਵਰ ਅਫੈਕਟਡ ਡੂਰਿੰਗ ਦ ਪੈਂਡੈਮਿਕ ਜਿਸ ਕੇ ਮੈਂ ਦੇਖਿਆ ਸੀ। ਅਤੇ ਬਾਉਂਡਰੀ ਜਿਹੜਾ ਹੈਗਾ ਆ ਮੇਫੀਲਡ ਨੂੰ ਸ਼ੁਰੂ ਹੁੰਦਾ ਆ ਈਸਟ to Highway 50, then it goes south to Steeles, and then west to Torbram, and then Sandalwood ਤੇ Bramley ਦੀ ਇੱਕ ਛੋਟੀ ਜੀ ਇਲਾਕਾ ਹੈਗਾ ਆ intersection, and then it goes back to Mayfield. ਸੋ ਜਿਹੜਾ ਇਹਨਾਂ ਦਾ ਏਰੀਆ ਇਲਾਕਾ ਜਿਹਦੇ ਵਿੱਚੋਂ ਜੰਨਤ ਨੇ ਲਿਬਰਲ ਵਾਲਿਆਂ ਨੂੰ ਐਤਕੀ ਰਿਪਰੈਜ਼ੈਂਟ ਕਰਨਾ ਉਹਦੇ ਵਿੱਚ ਜਿਹੜਾ ਮੇਫੀਲਡ ਹੈ ਨਾਰਥ ਸਾਊਥ ਵਾਲੀ ਸਾਈਡ 'ਤੇ ਜੇ ਆਪਾਂ ਲਾ ਲਈਏ ਸਟੀਲ ਅਤੇ ਜੇ ਆਪਾਂ ਈਸਟ ਵਾਲੀ ਸਾਈਡ 'ਤੇ ਲਾਈਏ ਜਿਹੜਾ ਹਾਈਵੇ 50 ਹੈ ਅਤੇ ਵੈਸਟ ਵਾਲੀ ਸਾਈਡ 'ਤੇ ਟੋਰਬਰਮ। ਸੋ ਇਹਦੇ ਵਿੱਚ ਜਿੰਨਾ ਏਰੀਆ ਤੁਸੀਂ ਉਹਨੂੰ ਰਿਪਰੈਜ਼ੈਂਟ ਕਰੋਗੇ ਲਿਬਰਲ ਨੂੰ। ਜੰਨਤ ਇੱਕ ਮੈਂ ਚੀਜ਼ ਪੁੱਛਣੀ ਚਾਹੁੰਦਾ ਸੀਗਾ ਕਿ ਜਿਹੜੇ ਤੁਸੀਂ ਐਤਕੀ ਮੁੱਦਿਆਂ ਖਾਤਰ ਲੋਕਾਂ ਦੇ ਲਈ ਤੁਸੀਂ ਖੜ੍ਹ ਰਹੇ ਹੋ ਉਹਨਾਂ ਵਿੱਚ ਮੇਨ ਜਿਹੜੀਆਂ ਚੀਜ਼ਾਂ ਨੇ ਉਹ ਥੋੜ੍ਹੀਆਂ ਜਿਹੀਆਂ ਹਾਈਲਾਈਟ ਕਰੋ ਵੀ ਜਿਹੜੀਆਂ ਤੁਸੀਂ ਵੇਖ ਰਹੇ ਹੋ ਕਿ ਜਿਨ੍ਹਾਂ ਦੇ ਵਿੱਚ ਇੰਪਰੂਵਮੈਂਟ ਦੀ ਲੋੜ ਆ ਵੀ ਚਾਹੇ ਹੈਲਥ ਦੀ ਗੱਲ ਹੈ ਕ੍ਰਾਈਮ ਦੀ ਗੱਲ ਹੈ ਅਫੋਰਡੇਬਿਲਟੀ ਦੀ ਗੱਲ ਆਪਾਂ ਹਰੇਕ ਤੇ ਕਰਕੇ ਗੱਲ ਕਰਾਂਗੇ
ਪਰ ਤੁਸੀਂ ਆਪਣੀ ਬੇਸਿਕ ਦੱਸਣਾ ਚਾਹੋਗੇ ਪਲੇਟਫਾਰਮ ਤੇ ਵੀ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਖਾਤਰ ਤੁਸੀਂ ਐਤਕੀ ਸੋਚਿਆ ਕਿ ਹਾਂ ਮੈਂ ਇੱਕ ਬੈਟਰ ਕੈਂਡੀਡੇਟ ਹੋ ਸਕਦੀ ਹਾਂ, ਬੈਟਰ ਲੋਕਾਂ ਨੂੰ ਇਸ ਚੀਜ਼ਾਂ ਦੇ ਥਰੂ ਰਿਪਰੈਜ਼ੈਂਟ ਕਰ ਸਕਦੀ ਹਾਂ? ਹਾਂਜੀ ਬਿਲਕੁਲ ਜੀ। ਜਦੋਂ ਆਪਾਂ ਡੋਰ ਨਾਕਿੰਗ ਐਵਰੀਡੇ ਜਾਂਦੇ ਹਾਂ ਤੇ ਐਵਰੀਡੇ ਸਾਨੂੰ ਕ੍ਰਾਈਮ ਦੀ ਬਹੁਤ ਐਡਰੈਸ ਇਸ਼ੂਜ਼ ਦੀ ਐਡਰੈਸ ਹੁੰਦੀ ਆ। ਜਿਹੜੇ ਹੈਲਥ ਕੇਅਰ ਦੀ ਇਸ਼ੂਜ਼ ਹੈਗੇ ਨੇ ਸਾਡੇ ਸੀਨੀਅਰ ਕਮਿਊਨਿਟੀ ਜਾਂ ਬੱਚਿਆਂ ਵਾਸਤੇ everyday average family ਵਾਸਤੇ health care is a big issue ਤੇ affordability ਹੁਣ ਬਹੁਤ ਵੱਧ ਗਿਆ। Lots of families cannot afford their basic needs anymore ਤੇ again ਜਿਹੜੇ small businesses ਹੈਗੇ ਨੇ ਉਹ 18 ਮਹੀਨੇ ਵਾਸਤੇ ਬੰਦ ਸੀ if they were non-essential, so it's so important that ਹੁਣ ਆਪਾਂ ਦੇਖਿਆ ਜਿਹੜੀ ਫੋਰਡ ਸਰਕਾਰ ਦੀ ਪ੍ਰਾਇੋਰਟੀਜ਼ ਕੀ ਸੀਗੀਆਂ ਸੀ ਤੇ ਆਪਾਂ ਐਡਰੈਸ ਕਰਨੀਆਂ ਨੇ ਕਿ ਸਾਡੀ ਕਮਿਊਨਿਟੀ ਨੂੰ ਸਪੋਰਟ ਚਾਹੀਦੀ ਹੈ। ਆਪਾਂ ਇੱਕ ਰੈਜ਼ੀਡੈਂਸ਼ੀਅਲ ਸਬਰਬਨ ਕਮਿਊਨਿਟੀ ਹੈਗੇ ਪਰ ਸਾਡੇ ਕੋਲ ਬਹੁਤ ਸਾਰੇ ਸਮਾਲ ਬਿਜ਼ਨੈਸਿਸ ਹੈਗੇ ਨੇ। ਆਪਾਂ ਬੱਚਿਆਂ ਨੂੰ ਐਜੂਕੇਟ ਕਰਨਾ ਆ। ਵੀ ਹੈਵ ਵਨ ਆਫ ਦ ਲਾਰਜੈਸਟ ਸਿਟੀਜ਼ ਯet ਵੀ ਓਨਲੀ ਹੈਵ ਵਨ ਹਸਪੀਟਲ। ਸਾਡੇ ਹਸਪੀਟਲ ਦੀ ਇਸ਼ੂ ਬਹੁਤ ਵੱਡੀ ਹੈਗੀ ਐਂਡ ਵੀ ਹੈਵ ਟੂ ਟੇਕ ਦੈਟ ਸੀਰੀਅਸਲੀ ਇਨ ਦਿਸ ਇਲੈਕਸ਼ਨ। ਜਿਹੜੀ ਇਹ ਇਲੈਕਸ਼ਨ ਆ ਰਹੀ ਹੈ ਇਹਦੇ ਵਿੱਚ ਕਿਉਂਕਿ ਕ੍ਰਾਈਮ ਦਾ ਜਿਹੜਾ ਇੱਕ ਮੁੱਦਾ ਨਾ ਬਹੁਤ ਭਖਿਆ ਹੋਇਆ। ਬਰੈਂਪਟਨ ਦੇ ਵਿੱਚ ਵੀ ਆਪਾਂ ਜੇ ਗੱਲ ਕਰਦੇ ਹਾਂ ਜਾਂ ਟੋਰਾਂਟੋ ਦੇ ਵਿੱਚ ਗੱਲ ਕਰਦੇ ਹਾਂ ਕ੍ਰਾਈਮ ਕਾਫੀ ਵੱਧ ਰਿਹਾ। ਜਿਹੜੀਆਂ ਚੋਰੀਆਂ ਨੇ ਉਹ ਚਾਹੇ ਵੱਧ ਰਹੀਆਂ ਨੇ, ਜਿਹਦੇ ਵਿੱਚ ਚਾਹੇ ਆਪਾਂ ਕਾਰਾਂ ਦੀ ਚੋਰੀ ਦੀ ਗੱਲ ਕਰ ਲਈਏ ਜਾਂ ਫਿਰ ਘਰਾਂ ਦੇ ਵਿੱਚ ਅਸੌਲਟ ਦੀ ਗੱਲ ਕਰ ਲਈਏ, ਉਹ ਕਾਫੀ ਵੱਧ ਰਿਹਾ। ਜੇ ਤੁਸੀਂ ਕ੍ਰਾਈਮ ਦੇ ਹਿਸਾਬ ਨਾਲ ਸੋਚਦੇ ਹੋ ਕਿੱਦਾਂ ਆਪਾਂ ਟੈਕਲ ਕਰ ਸਕਦੇ ਹਾਂ ਕਿ ਜਿਹੜੀ ਲਿਬਰਲ ਗਵਰਨਮੈਂਟ ਹੈ ਜੇ ਆਉਂਦੀ ਹੈ ਇਹ ਕਿਹੜੀ ਜਿੱਦਾਂ ਫੋਰਸਿਸ ਦੇ ਵਿੱਚ ਇਨਵੈਸਟ ਕਰੇਗੀ ਕਿ ਆਪਾਂ ਪੁਲਿਸ ਫੋਰਸ ਆਪਾਂ ਜ਼ਿਆਦਾ ਰਿਕਰੂਟ ਕਰੀਏ ਜਾਂ ਫਿਰ ਜਿਹੜੀ ਪੈਟਰੋਲਿੰਗ ਹੈ ਉਹ ਵਧੇ ਜਾਂ ਫਿਰ ਜਿਹੜੇ ਪੁਲਿਸ ਸਟੇਸ਼ਨ ਨੇ ਉਹਨਾਂ ਦੀ ਗਿਣਤੀ ਵਧਾਈ ਜਾਵੇ? ਲਾਈਕ ਵਾਟ ਯੂ ਥਿੰਕ ਕਿ ਵਾਟ ਵੀ ਸ਼ੁਡ ਡੂ? ਸੋ ਪਹਿਲੀ ਫਰਸਟ ਐਂਡ ਫੋਰਮੋਸਟ ਆਈ ਥਿੰਕ ਜਿਹੜੀ ਕੈਂਡੀਡੇਟ ਹੈਗਾ ਤੁਸੀਂ ਚੁਣਨਾ ਆ ਇਸ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਹਿੰਮਤ ਦੇਖ ਲਓ ਕਿ ਉਹ ਸਾਰੇ ਪਾਰਟੀਜ਼ ਦੇ ਨਾਲ ਸਾਰੇ ਕਾਊਂਟਰ ਪਾਰਟਸ ਦੇ ਨਾਲ ਕੰਮ ਕਰ ਸਕਦੇ ਹਨ। ਇਸ ਪ੍ਰੋਬਲਮ ਨੂੰ ਟੈਕਲ ਕਰਨ ਵਾਸਤੇ ਸਾਨੂੰ ਫੈਡਰਲ ਗਵਰਨਮੈਂਟ ਦੀ ਲੋੜ ਹੈਗੀ ਹੈ, ਸਾਨੂੰ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਲੋੜ ਹੈਗੀ ਹੈ ਤੇ ਸਾਨੂੰ ਮਿਊਨਿਸਿਪਲ ਗਵਰਨਮੈਂਟ ਦੇ ਨਾਲ ਕੰਮ ਕਰਨਾ ਪੈਣਾ ਆ। ਸੋ ਹੁਣ ਜਿਹੜਾ ਸਿਸਟਮ ਹੈਗਾ ਆ ਬਹੁਤ ਸਾਰੇ ਮੈਂਬਰਸ ਹੈਗੇ ਨੇ ਜੇ ਉਹ ਮਿਊਨਿਸਿਪਲ ਜਾਂ ਪ੍ਰੋਵਿੰਸ਼ੀਅਲ ਜਾਂ ਫੈਡਰਲ ਦੇ ਨਾਲ ਡੀਲ ਨਹੀਂ ਕਰਦੇ। ਦਿਸ ਇਜ਼ ਨਾਟ ਅ ਵਨ ਪਰਸਨ ਕੈਨ ਫਿਕਸ ਆਲ ਦ ਪ੍ਰੋਬਲਮਸ। ਆਪਾਂ ਸਾਰਿਆਂ ਦੇ ਨਾਲ ਨਹੀਂ ਹੋ ਰਿਹਾ। ਆਪਾਂ ਰਲ ਮਿਲ ਕੇ ਕੰਮ ਕਰਨਾ ਆ ਸਾਡੇ ਬੱਚਿਆਂ ਵਾਸਤੇ, ਸਾਡੀ ਕਮਿਊਨਿਟੀ ਵਾਸਤੇ। ਸੋ ਮੈਂ ਐਕਚੁਅਲੀ ਕੰਮ ਕੀਤਾ ਹੋਇਆ ਸੀ ਰੀਜਨਲ ਕਾਉਂਸਲਰ ਦੇ ਨਾਲ ਤੇ ਮੈਂ ਉਹਨਾਂ ਦੀ ਕੈਂਪੇਨ ਵੀ ਚਲਾਇਆ ਸੀ 2018 ਦੇ ਵਿੱਚ ਤੇ ਆਪਾਂ ਐਕਚੁਅਲੀ ਇੱਕ ਪੁਲਿਸ ਪੈਟਰੋਲਿੰਗ ਸਟੇਸ਼ਨ ਲੈ ਕੇ ਆਉਣਾ ਹੈ ਗੋਰ ਮੈਡੋਜ਼ ਕਮਿਊਨਿਟੀ ਸੈਂਟਰ ਤੇ। ਦਿਸ ਵਿਲ ਹੈਲਪ ਅਸ ਬਿਕਾਜ਼ ਜਿਹੜਾ ਬਰੈਂਪਟਨ ਈਸਟ ਇਲਾਕਾ ਹੈਗਾ ਆ ਉਹਨਾਂ ਦੀ ਕੋਲ ਪੁਲਿਸ ਪੈਟਰੋਲਿੰਗ ਹੈ ਨਹੀਂ, ਬਿਲਕੁਲ ਹੈ ਨਹੀਂ। ਫਿਰ ਦੈਨ ਜਦੋਂ ਲਾਈਕ ਫੋਰ ਐਗਜ਼ਾਮਪਲ ਜਦੋਂ ਕਾਰ ਜੈਕਿੰਗ ਹੁੰਦੀ ਆ 4 ਵਜੇ ਸਵੇਰੇ ਪੁਲਿਸ ਆਉਂਦੀ ਆ 10 ਵਜੇ 6 ਘੰਟੇ ਬਾਅਦ। ਲਾਈਕ ਵੀ ਨੀਡ ਮੋਰ ਸਪੋਰਟ, ਵੀ ਨੀਡ ਮੋਰ ਰਿਸੋਰਸਿਸ। ਸਾਨੂੰ ਹੋਰ ਪੈਸਾ ਵੀ ਚਾਹੀਦਾ ਆ ਪਰ ਵੀ ਨੀਡ ਟੂ ਹਾਇਰ ਮੋਰ ਕਾਰਸ, ਵੀ ਨੀਡ ਟੂ ਹਾਇਰ ਮੋਰ ਆਫਿਸਰਸ ਐਂਡ ਮੋਰ ਟ੍ਰੇਨਿੰਗ ਚਾਹੀਦੀ ਹੈ ਟੂ ਐਜੂਕੇਟ ਆਰ ਕਮਿਊਨਿਟੀ। ਆਪਾਂ ਕਿਵੇਂ ਟੈਕਲ ਕਰ ਸਕਦੇ ਹਾਂ? ਹੁਣ ਜਿਹੜਾ ਸੋਲੂਸ਼ਨ ਹੈਗਾ ਆ ਸੌਰੀ ਇੱਕ ਹੋਰ ਗੱਲ ਕਹਿਣੀ ਸੀ। ਹੁਣ ਜਿਹੜਾ ਸਾਡਾ ਸੋਲੂਸ਼ਨ ਹੈਗਾ ਪੁਲਿਸ ਆਫਿਸਰਸ ਕਮਿਊਨਿਟੀ ਨੂੰ ਕਹਿੰਦੇ ਆ ਕਿ ਤੁਸੀਂ ਵੀਡੀਓ ਬਣਾਓ। ਇਹ ਹੈਲਪਫੁਲ ਹੈਗੀ ਆ ਪਰ ਕਮਿਊਨਿਟੀ ਕਿਵੇਂ ਵੀਡੀਓ ਬਣਾ ਸਕਦੇ ਆ? ਸਾਨੂੰ ਨਹੀਂ ਪਤਾ ਹੈਗਾ ਆ ਕਿ ਇਸ ਕ੍ਰਿਮੀਨਲਸ ਕੋਲ ਗਨਸ ਹੈਗੇ ਨੇ ਜਾਂ ਨਾਈਵਸ ਹੈਗੇ ਨੇ, ਉਹ ਤੁਹਾਡੇ ਘਰ ਦੇ ਵਿੱਚ ਆ ਸਕਦੇ ਆ। ਤੁਹਾਨੂੰ ਪਤਾ ਨਹੀਂ ਹੈਗਾ ਆ ਕਿ ਉਹਨਾਂ ਦੀ ਪੋਟੈਂਸ਼ੀਅਲ ਕੀ ਹੈਗੀ ਆ। ਸੋ ਵੀ ਵਾਂਟ ਟੂ ਕੀਪ ਆਰ ਕਮਿਊਨਿਟੀ ਸੇਫ। ਵੀਡੀਓ ਬਣਾ ਕੇ ਇੱਕ ਹੱਲ ਹੈਗੀ ਹੈ ਪਰ ਇਟਸ ਨਾਟ ਦ ਬੈਸਟ ਹੱਲ। ਜਨਤ ਉਸੇ ਗੱਲ ਤੇ ਮੈਂ ਆਉਣਾ ਚਾਹੁੰਦਾ ਸੀ ਕਿ ਲਾਸਟ ਈਅਰ ਸਾਡੇ ਰਿਲੇਟਿਵ ਨਾਲ ਇੱਕ ਨਾ ਹੋਇਆ ਕਾਰ ਜੈਕਿੰਗ ਸੇਮ ਚੀਜ਼ ਔਰ ਸ਼ੀ ਇਜ਼ ਅ ਲੇਡੀ ਹੈ ਨਾ ਤੇ ਵੈਸੇ ਲੇਡੀਜ਼ ਤਾਂ ਵੈਸੇ ਡਰ ਜਾਂਦੀਆਂ ਨੇ ਔਰ ਉਹਨਾਂ ਦੀ ਕਾਰ ਜੋ ਜੈਕਿੰਗ ਹੋਈ ਐਂਡ ਦੈਨ ਸ਼ੀ ਉਹਨਾਂ ਦੇ ਪਹਿਲਾਂ ਫੋਨ ਉਹਦਾ ਲੈ ਕੇ ਨਾਲ ਰਾਈਟ ਹਾਂਜੀ ਤੇ ਬਾਅਦ ਦੇ ਵਿੱਚ ਜਦੋਂ ਕਾਲ ਕੀਤੀ ਤੇ ਆਫਟਰ ਆਈ ਥਿੰਕ 2 or 3 ਆਵਰਸ ਜਿਹੜੀ ਪੁਲਿਸ ਆ ਉੱਥੇ ਆਈ। ਜਦ ਤੱਕ ਤਾਂ ਚਲੋ ਰਿਲੇਟਿਵ ਆ ਕੇ ਪਹੁੰਚ ਗਏ। ਉਸ ਚੀਜ਼ ਦੀ ਬਹੁਤ ਘਾਟ ਹੈ ਕਿ ਆਪਣੀ ਜਿਹੜੀ ਪੈਟਰੋਲਿੰਗ ਕਿਉਂਕਿ ਆਪਣੀ ਜਿਹੜੀ ਕਮਿਊਨਿਟੀ ਆ ਇਸ ਜਿਹੜੀ ਇਹ ਪਾਕਟ ਹੈ ਇਹਦੇ ਵਿੱਚ ਆਪਣੀ ਪੰਜਾਬੀ ਕਮਿਊਨਿਟੀ ਜ਼ਿਆਦਾ ਰਹਿੰਦੀ ਹੈ ਨਾ। ਸੇ ਕੋਸ਼ਿਸ਼ ਸਾਰਿਆਂ ਵੱਲੋਂ ਇਹੀ ਕੀਤੀ ਜਾਣੀ ਚਾਹੀਦੀ ਵੀ ਉਹਦੇ ਵਿੱਚ ਆਪਣੇ ਮੁੰਡੇ ਕੁੜੀਆਂ ਜਿਹੜੇ ਇੱਥੇ ਦੇ ਪੜ੍ਹੇ ਨੇ ਜਿਹੜੇ ਆਪਣੇ ਪਰਿਵਾਰਾਂ ਦੀ ਜਿਹੜੀਆਂ ਮੁਸ਼ਕਿਲਾਂ ਨੇ ਉਹਨਾਂ ਨੂੰ ਸਮਝਦੇ ਨੇ ਹੈ ਨਾ ਵੀ ਉਹਨਾਂ ਦੀ ਰਿਕਰੂਟਮੈਂਟ ਜ਼ਿਆਦਾ ਹੋਵੇ ਤੇ ਉਹਦੇ ਨਾਲ ਜਿੱਦਾਂ ਤੁਸੀਂ ਕਿਹਾ ਟ੍ਰੇਨਿੰਗ ਇਹਦੇ ਵਿੱਚ ਟ੍ਰੇਨਿੰਗ ਦਾ ਵੀ ਬਹੁਤ ਪਾਰਟ ਹੈ ਕਿਉਂਕਿ ਜਿਹੜੇ ਕਿ ਬਾਕੀ ਕਮਿਊਨਿਟੀਜ਼ ਨੇ ਉਹ ਸਾਡੇ ਕਲਚਰ ਨੂੰ ਸਮਝਦੇ ਨਹੀਂ ਦੇ ਡੋਨਟ ਅੰਡਰਸਟੈਂਡ ਕਿ ਸਾਡੀਆਂ ਪ੍ਰੋਬਲਮਸ ਕੀ ਹੈਗੀਆਂ। ਉਹਦੇ ਵਿੱਚ ਇਹ ਬਹੁਤ ਵਧੀਆ ਚੀਜ਼ ਹੈ ਜਿਵੇਂ ਤੁਸੀਂ ਦੱਸਿਆ ਕਿ ਪੈਟਰੋਲਿੰਗ ਸੈਂਟਰ ਜੇ ਆਪਾਂ ਨੂੰ ਮਿਲਦਾ ਹੈ ਇੱਥੇ ਤੇ ਉਹਦੇ ਨਾਲ ਜਿੱਦਾਂ ਜਿਹੜੀ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਆ ਜਿਹੜੀ ਉਹ ਰੋਡਸ ਦੇ ਉੱਤੇ ਵਧੂਗੀ ਦਿਖੂਗੀ
ਉਹਦੇ ਨਾਲ ਜਿਹੜਾ ਕ੍ਰਾਈਮ ਹੈ ਉਹ ਵਾਕਿਆ ਹੀ ਘਟੂਗਾ। ਇਹਦੇ ਨਾਲ ਜਿਹੜੀ ਹੈਲਥ ਕੇਅਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਆਪਣੀ ਜਿਹੜੀ ਕਮਿਊਨਿਟੀ ਹੈ ਹੁਣ ਬਹੁਤ ਵੱਡਾ ਨੰਬਰ ਹੋ ਗਿਆ ਇੱਥੇ ਪੀਲ ਦੇ ਵਿੱਚ। ਮਿਸਿਸਾਗਾ ਆਪਾਂ ਵੇਖ ਲਈਏ, ਮਿਸਿਸਾਗਾ ਸਾਡੇ ਨਾਲੋਂ ਬਿਹਤਰ ਹੈ ਇਸ ਮਾਮਲੇ 'ਚ ਹੈਲਥ ਕੇਅਰ 'ਚ। ਬਰੈਂਪਟਨ ਦੇ ਵਿੱਚ ਵੀ ਲੈਕਡ ਹੈ। ਤੁਸੀਂ ਉਹਦੇ ਵਿੱਚ ਕੀ ਜਿਹੜੇ ਸੁਧਾਰ ਹੈ ਤੁਸੀਂ ਸੋਚਦੇ ਹੋ ਵੀ ਜੇ ਤੁਸੀਂ ਚੁਣੇ ਜਾਂਦੇ ਤੁਸੀਂ ਲੈ ਕੇ ਆਓਗੇ ਹੈਲਥ ਕੇਅਰ 'ਚ? ਸੋ ਪਹਿਲੀ ਜਿਹੜੀ ਮੈਂ ਗੱਲ ਕਹਿਣੀ ਸੀ, ਇਸ ਮੇ ਵੀ ਤੁਹਾਨੂੰ ਯਾਦ ਵੀ ਹੋਗਾ ਕਿ 2018 ਦੇ ਵਿੱਚ ਜਦੋਂ ਡਗ ਫੋਰਡ ਇਲੈਕਟ ਹੋਇਆ ਸੀ, ਉਹਨਾਂ ਨੇ ਸਾਡੀ ਹੈਲਥ ਕੇਅਰ ਫੰਡਿੰਗ ਨੂੰ ਕੈਂਸਲ ਕੀਤਾ ਸੀ। ਜਿਹੜੀ ਲਿਬਰਲ ਸਰਕਾਰ ਸੀ ਪਹਿਲਾਂ, ਉਹਨਾਂ ਨੇ $2.1 ਬਿਲੀਅਨ ਦਿੱਤਾ ਸੀ ਸਾਡੀ ਵੈਸਟ ਟਾਵਰ ਬਣਾਉਣ ਵਾਸਤੇ, ਤੇ 300 ਕੁਝ ਬੈਡਸ ਵੀ ਸਿਕਿਉਰ ਕੀਤੀਆਂ ਹੋਏ ਸੀ ਪੀਐਲ ਮੈਮੋਰੀਅਲ ਹਸਪੀਟਲ ਵਾਸਤੇ, ਬਿਕਾਜ਼ ਬਹੁਤ ਇੰਪੋਰਟੈਂਟ ਜਿਹੜੀ ਸਾਡੀ ਇਮੀਡੀਏਟ ਅਟੈਂਸ਼ਨ ਵਾਲੀ agenda piece ਹੈਗਾ ਆ, it's we need to get the Peel Memorial Hospital open for inpatient. ਜਿਹੜੀ ਸਾਡੀ ਫੋਰਡ ਸਰਕਾਰ ਦੀ, they don't take it seriously. So they cancelled the funding in 2018 ਦੇ ਵਿੱਚ। It was very short-sighted of them. ਆਪਾਂ ਯਾਦ ਕਰਵਾਉਣਾ ਆ ਸਾਰਾ ਕਮਿਊਨਿਟੀ ਨੂੰ ਕਿ ਫੋਰਡ ਗਵਰਨਮੈਂਟ ਹੁਣ ਕਹਿੰਦੀ ਹੈ ਕਿ ਉਹ ਸਾਨੂੰ ਫੰਡਿੰਗ ਦੇਊਗੀ ਪੈਂਡੈਮਿਕ ਤੋਂ ਬਾਅਦ। It's very unfortunate that the government is saying that they're going to give us funding after the pandemic. 2018 ਦੇ ਵਿੱਚ ਉਸ ਫੰਡਿੰਗ ਸਾਨੂੰ ਬਹੁਤ ਜ਼ਰੂਰਤ ਸੀ, ਬਿਕਾਜ਼ ਪੈਂਡੈਮਿਕ ਦੇ ਵਿੱਚ ਸਾਡਾ ਹੈਲਥ ਕੇਅਰ ਸਿਸਟਮ ਬਹੁਤ ਸਟ੍ਰੈਸਡ ਸੀ। ਬਿਲਕੁਲ ਜੀ। ਜਿਹੜੇ ਸਾਡੇ ਡਾਕਟਰਸ ਹੈਗੇ, ਨਰਸਿਸ ਹੈਗੇ, ਹੈਲਥ ਕੇਅਰ ਵਰਕਰਸ ਹੈਗੇ, ਉਹਨਾਂ ਦੀ ਬਹੁਤ ਮਾੜਾ ਹਾਲ ਹੋਇਆ ਪਿਆ, ਬਿਕਾਜ਼ ਉਹ ਸੈਕਰੀਫਾਈਸਿਸ ਬਹੁਤ ਕੀਤੀਆਂ ਨੇ। they didn't see their families. They were alone. And then ਫਿਰ ਫੋਰਡ ਸਰਕਾਰ ਨੇ ਬਿੱਲ 124 ਨੂੰ ਇੰਟਰੋਡਿਊਸ ਕੀਤਾ ਹੋਇਆ ਸੀ, ਜਿੱਥੇ ਵੇਜ ਕੈਪਸ ਮਿਲਦੇ ਸੀ, ਤੇ ਜਿਹੜੇ ਨਰਸਿਸ ਡਾਕਟਰਸ ਸਾਨੂੰ ਮਦਦ ਕਰਦੇ ਸੀ ਐਵਰੀ ਡੇ, ਉਹ ਸਟ੍ਰੇਨਡ ਹੈਗੇ ਨੇ। ਜਿਹੜੀ ਸਾਡੀ ਹੈਲਥ ਕੇਅਰ ਸਿਸਟਮ ਉਹ ਆਲਰੇਡੀ ਬਹੁਤ ਮਜਬੂਰ ਸੀ, ਫਿਰ ਹੋਰ ਮਜਬੂਰੀਆਂ ਆ ਗਈ ਸੀ ਕੋਵਿਡ ਦੇ ਵਿੱਚ, ਤੇ ਹੁਣ ਆਪਾਂ ਕਹਿੰਦੇ ਆ ਕਿ ਸਾਨੂੰ ਆਪਾਂ ਤੁਹਾਨੂੰ ਤਨਖਾਹ ਵੀ ਨਹੀਂ ਦੇਣਾ for your work. ਬਿਲਕੁਲ ਉਹਦੇ ਵਿੱਚ ਵਾਕਈ repeal 124, ਬਿਕਾਜ਼ ਜੇ ਆਪਾਂ ਹੈਲਥ ਕੇਅਰ ਵਰਕਰਸ ਨੂੰ ਖਿਆਲ ਰੱਖਾਂਗੇ ਫਿਰ ਸਾਡਾ ਹੈਲਥ ਕੇਅਰ ਸਿਸਟਮ ਵੀ ਵਧੀਆ ਰਹੂਗਾ। ਇਹੀ ਗੱਲ ਹੈ ਜਿਹੜੀ ਈਵਨ ਬਰੈਂਪਟਨ ਦੇ ਵਿੱਚ ਆਪਾਂ ਹਸਪੀਟਲ ਦੀ ਗੱਲ ਕਰਦੇ ਹਾਂ, ਚਾਹੇ ਉਹਦੇ ਵਿੱਚ ਲਾਈਨ ਅਪ ਦੀ ਗੱਲ ਐਮਰਜੈਂਸੀ ਦੇ ਵਿੱਚ ਨਾ ਬਹੁਤ ਜ਼ਿਆਦਾ ਵੇਟ ਕਰਨੀ ਪੈਂਦੀ ਹੈ। ਲੋਕੀ ਪ੍ਰੈਫਰ ਕਰਦੇ ਨੇ ਕਿ ਆਊਟ ਆਫ ਟਾਊਨ ਜਾ ਕੇ ਬਾਕੀ ਹਸਪੀਟਲਸ ਦੇ ਵਿੱਚ ਜਾ ਕੇ ਸਰਵਿਸਿਜ਼ ਲੈਂਦੇ ਨੇ, ਹਨਾ। ਸੋ ਇਹ ਵੀ ਬਹੁਤ ਵਧੀਆ ਗੱਲ ਹੈ ਵੀ ਤੁਸੀਂ ਹੈਲਥ ਕੇਅਰ ਲਈ ਵੀ ਸੋਚ ਰਹੇ ਹੋ ਕਿ ਜਿਹੜੇ ਸਾਡੇ ਹੁਣ ਇੰਨੀ ਵਸੋਂ ਇੱਥੇ ਵੱਸਦੀ ਇੰਨੀ ਪਾਪੂਲੇਸ਼ਨ ਹੈ ਸਾਡੀ, ਉਹਨਾਂ ਸਾਰਿਆਂ ਦਾ ਚੰਗੀ ਤਰ੍ਹਾਂ ਖਿਆਲ ਰੱਖੀਏ, ਕਿਉਂਕਿ ਆਪਾਂ ਕੈਨੇਡਾ ਜਿਹੜੀਆਂ ਇੱਥੇ ਦੀਆਂ ਫੈਸਿਲਿਟੀਜ਼ ਨੇ ਉਹਦੇ ਕਰਕੇ ਆਉਂਦੇ ਹਾਂ, ਵੀ ਚੰਗੇ ਮੁਲਕ ਕਰਕੇ ਆਉਂਦੇ ਹਾਂ। ਸੋ ਉਹਦੇ ਵਿੱਚ ਹੈਲਥ ਕੇਅਰ ਦਾ ਇੱਕ ਬਹੁਤ ਵੱਡਾ ਪਾਰਟ ਹੈ। ਇਹਦੇ ਨਾਲ ਜਿਹੜੀ ਐਜੂਕੇਸ਼ਨ ਹੈ ਬੱਚੇ ਦੀ, ਤੁਸੀਂ ਉਸ ਫੀਲਡ ਦੇ ਨਾਲ ਵੀ ਯੂ ਆਰ ਰਿਲੇਟਡ ਟੂ ਦੈਟ, ਹੈ ਨਾ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜੇ ਬੱਚੇ ਨੇ ਉਹਨਾਂ ਦੀਆਂ ਪ੍ਰੋਬਲਮਸ ਕੀ ਨੇ, ਜਿਹੜੇ ਪੇਰੈਂਟਸ ਨੇ ਉਹਨਾਂ ਦੀਆਂ ਪ੍ਰੋਬਲਮ ਕੀ ਨੇ। ਡੀਟੇਲ ਦੇ ਵਿੱਚ ਤੁਹਾਡੇ ਕੋਲ ਕੋਈ ਤੁਸੀਂ ਮੈਪ ਬਣਾਇਆ ਕਿ ਇਸ ਤਰੀਕੇ ਨਾਲ ਆਪਾਂ ਐਜੂਕੇਸ਼ਨ ਨੂੰ ਵੀ ਬੈਟਰ ਕਰਨਾ? ਬਿਲਕੁਲ ਜੀ, ਐਜੂਕੇਸ਼ਨ ਬਹੁਤ ਇੰਪੋਰਟੈਂਟ ਹੈਗੀ ਆ। ਸਾਡੀ ਕਮਿਊਨਿਟੀ, ਪੰਜਾਬੀ ਕਮਿਊਨਿਟੀ, ਇੰਡੀਅਨ ਕਮਿਊਨਿਟੀ, ਆਪਾਂ ਬਹੁਤ ਜ਼ੋਰ ਲਗਾਉਂਦੇ ਆ ਐਜੂਕੇਸ਼ਨ ਤੇ ਜਿਹੜੀ ਆਨਲਾਈਨ ਸਕੂਲਿੰਗ ਸੀ, ਜਿਹੜੀ ਫੋਰਡ ਗਵਰਨਮੈਂਟ ਦੀ ਪਲਾਨ ਸੀ, ਉਹ ਬਹੁਤ ਘਟੀਆ ਸੀ, ਕਿਉਂਕਿ ਜਦੋਂ ਤੁਸੀਂ ਸਕੂਲ ਨੂੰ ਬੰਦ ਕਰਵਾਉਂਦੇ ਆ, ਤੁਸੀਂ ਆਨਲਾਈਨ ਬੱਚਿਆਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਪੜ੍ਹੋ। ਤੁਸੀਂ ਬੱਚਿਆਂ ਨੂੰ ਕਿਵੇਂ ਕਹਿ ਸਕਦੇ ਹੋ ਕਿ ਉਹ ਆਪਣੇ ਆਪ ਕੈਲਕੂਲਸ ਜਾਂ ਮੈਥ, ਸਾਇੰਸ, ਬਾਇਓਲੋਜੀ ਤੁਸੀਂ ਆਪੇ ਕਿਵੇਂ ਪੜ੍ਹ ਸਕਦੇ ਹੋ? ਸਾਨੂੰ ਟੀਚਰਸ ਦੀ ਲੋੜ ਹੈਗੀ ਹੈ। ਐਗਜ਼ੈਕਟਲੀ, ਮੈਂਟਰਸ਼ਿਪ, ਗਾਈਡੈਂਸ। ਪੇਰੈਂਟਸ ਵਾਸਤੇ ਬਹੁਤ ਔਖਾ ਸੀ, ਕਿਉਂਕਿ ਬਹੁਤ ਸਾਰੇ ਮਦਰਸ ਸੀ ਕਿ ਉਹ ਨਾਲ ਬੈਠਦੇ ਸੀ ਜ਼ੂਮ ਤੇ to make sure their child was getting an education. ਉਹ ਆਪਦੀ work from, ਬਹੁਤ ਸਾਰੇ ਮਾਵਾਂ ਜਿਹੜੇ ਹੈਗੇ ਸੀ ਉਹ work from home ਉਹ ਕੰਮ ਨਹੀਂ ਕਰਦੇ ਸੀ, ਉਹ ਜ਼ੂਮ ਕਲਾਸਿਸ ਤੇ ਸੀ। ਤੇ ਹੁਣ ਫੋਰਡ ਸਰਕਾਰ ਕਹਿੰਦੀ ਹੈ ਕਿ ਆਪਾਂ ਆਨਲਾਈਨ ਕਲਾਸਿਸ ਕਰਵਾਉਣੇ ਨੇ ਹਾਈ ਸਕੂਲ ਵਾਸਤੇ, 5 ਕੋਰਸਿਸ ਤੁਸੀਂ ਕਰਨੇ ਨੇ। ਬੱਚੇ ਕਿਵੇਂ 5 ਕੋਰਸਿਸ ਹਰ ਸਾਲ ਆਨਲਾਈਨ ਕਰ ਸਕਦੇ ਆ? They are trying to get rid of our education system. So ਆਪਾਂ ਇਨਵੈਸਟ ਕਰਨਾ ਹੈ ਐਜੂਕੇਸ਼ਨ ਦੇ ਵਿੱਚ। ਬਹੁਤ ਸਾਰੇ ਟੀਚਰਸ ਜਿਹੜੇ ਹੈਗੇ ਨੇ ਉਹਨਾਂ ਨੇ ਜੌਬ ਛੱਡਤਾ ਕੋਵਿਡ ਦੇ ਵਿੱਚ, ਕਿਉਂਕਿ ਸਪੋਰਟ ਨਹੀਂ ਮਿਲਦੀ ਸੀ ਜੀ। ਸੋ ਸਾਨੂੰ ਸਪੋਰਟ ਕਰਨਾ ਆ ਸਾਡੇ ਟੀਚਰਸ ਨੂੰ ਤੇ ਸਾਡੇ ਬੱਚਿਆਂ ਨੂੰ। ਆਪਾਂ 10,000 ਟੀਚਰਸ ਨੂੰ ਹਾਇਰ ਕਰਨਾ ਚਾਹੁੰਦੇ ਆ, ਐਂਡ ਆਪਾਂ $10 ਬਿਲੀਅਨ ਇਨਵੈਸਟ ਕਰਨੇ ਨੇ ਸਾਡੇ ਸਕੂਲਾਂ ਦੇ ਵਿੱਚ, ਰੈਨੋਵੇਸ਼ਨਸ ਦੇ ਵਿੱਚ। ਤੇ ਜਿਹੜੀ ਸਾਡੀ ਸਿਸਟਮ ਹੈਗੀ ਆ, ਮੇਰੀ ਆਪ ਦੀ ਏਜੰਡਾ ਹੈਗੀ ਆ ਕਿ ਮੈਂ ਕਮਿਊਨਿਟੀ ਕਲਾਸਰੂਮ ਬਣਾਵਾਂ ਹਰ ਟਿਊਜ਼ਡੇ ਥਰਸਡੇ ਨੂੰ, ਤਾਂ ਕਿ ਮੈਂ ਹਰ ਬੱਚਾ ਇਸ ਰਾਈਡਿੰਗ ਦੇ ਵਿੱਚ ਨੂੰ ਪੜ੍ਹਾ ਸਕਦੀ ਹਾਂ। We will have open tutoring every Tuesday, Thursday for this community to make sure our children
are taken care of. We need to support our children, provide mentorship. ਜੀ ਜਨਤ ਇਹਦੇ ਵਿੱਚ ਕਲਾਸ ਸਾਈਜ਼ਸ ਦਾ ਵੀ ਬਹੁਤ ਜ਼ਿਕਰ ਆਉਂਦਾ ਹੈ ਕਿ ਹਾਂਜੀ। ਜਿਹੜੇ ਕਲਾਸ ਸਾਈਜ਼ਸ ਨੇ ਆਪਣੇ, ਕਿਉਂਕਿ ਜਿਹੜੇ ਘਰ ਨੇ ਘਰਾਂ ਦੇ ਵਿੱਚ ਜਿੱਦਾਂ ਸਕੂਲ ਬਣਾਏ ਜਾਂਦੇ ਨੇ ਹਰੇਕ ਘਰਾਂ ਦੇ ਮਗਰ ਦੇਖ ਕੇ ਬਣਾਏ ਜਾਂਦੇ ਨੇ ਕਿ ਜਿੱਥੇ ਇੰਨੇ ਘਰ ਨੇ ਉੱਥੇ ਇੱਕ ਸਕੂਲ ਚਾਹੀਦਾ। ਪਰ ਆਪਣੀ ਕਮਿਊਨਿਟੀ ਦੇ ਵਿੱਚ ਕਿਉਂਕਿ ਬੇਸਮੈਂਟ ਦੇ ਵਿੱਚ ਵੀ ਇੱਕ ਫੈਮਿਲੀ ਰਹਿ ਰਹੀ ਹੁੰਦੀ ਆ, 2 ਫੈਮਿਲੀਜ਼ ਉੱਤੇ ਰਹਿ ਰਹੀਆਂ ਹੁੰਦੀਆਂ ਨੇ, ਕਲਾਸ ਜਿਹੜੇ ਸਾਈਜ਼ਸ ਦਾ ਵੀ ਬਹੁਤ ਵੱਡਾ ਇਸ਼ੂ ਹੈ। ਉਹਦੇ ਉੱਤੇ ਵੀ ਤੁਸੀਂ ਸੋਚ ਰਹੇ ਹੋ ਵੀ ਜੇਕਰ ਤੁਸੀਂ ਨਵੇਂ ਸਕੂਲ ਲੈ ਕੇ ਆਉਣੇ ਹੋ ਜਿੱਦਾਂ ਤੁਹਾਡੇ ਪਲੇਟਫਾਰਮ ਤੇ ਉੱਤੇ ਹੈਗਾ ਲਿਬਰਲ ਦੇ ਤੇ ਉਹਦੇ ਵਿੱਚ ਮੇਰੇ ਖਿਆਲ ਉਹਦੇ ਨਾਲ ਵੀ ਹੈਲਪ ਹੋਊਗੀ ਕਿ ਜਿਹੜੇ ਕਲਾਸ ਸਾਈਜ਼ ਦੇ ਆ ਸ਼ਾਰਟ ਹੋ ਸਕਦੇ ਆ ਤਾਂ ਕਿ ਜਿਹੜੇ ਬੱਚੇ ਨੂੰ ਜਿੰਨੀ ਅਟੈਂਸ਼ਨ ਚਾਹੀਦੀ ਆ ਟੀਚਰ ਦੀ ਮਿਲ ਸਕੇ। ਬਿਲਕੁਲ ਆਪਾਂ ਐਕਚੁਅਲੀ 20 ਬੱਚਿਆਂ ਦਾ ਕੈਪ ਕਰਨਾ ਆ, ਓਨਲੀ 20 ਬੱਚੇ ਇੱਕ ਕਲਾਸ ਦੇ ਵਿੱਚ ਹੋ ਸਕਦੇ ਆ ਫਿਰ ਤਾਂ ਕਿ attention ਮਿਲ ਜਾਵੇ ਬੱਚਿਆਂ ਨੂੰ, ਉਹਨਾਂ ਨੂੰ support ਮਿਲ ਜਾਵੇ। So we want to make sure that we're making sure all of our children are getting the best possible education after this disastrous pandemic. ਜੀ ਬਿਲਕੁਲ। ਦੂਸਰੀ ਜਿਹੜੀ ਗੱਲ ਹੈ ਜਿਹੜਾ ਅੱਜ ਦਾ ਹੌਟ ਟੌਪਿਕ ਹੈ ਜਿਹਦੀ ਗੱਲ ਹੋਣੀ ਚਾਹੀਦੀ ਹੈ ਅਫੋਰਡੇਬਿਲਿਟੀ। ਕਿ ਬਰੈਂਪਟਨ ਦੇ ਵਿੱਚ ਆਪਾਂ ਜਾਣਦੇ ਲੋਕੀ ਚਾਹੇ ਸਲੀਪਿੰਗ ਟਾਊਨ ਉਹਨੂੰ ਕਹਿਣ ਲੱਗੇ ਆ, ਜਿਹੜੇ ਸਮਾਲ ਬਿਜ਼ਨਸ ਨੇ ਉਹਨਾਂ ਨੇ ਇੱਕ ਤਾਂ ਜਿਹੜਾ ਆਹ ਕੋਵਿਡ ਦੇ ਵਿੱਚ ਬਹੁਤ ਜ਼ਿਆਦਾ ਸਫਰ ਕੀਤਾ ਉਹ ਤੇ ਜਿਹੜੀ ਅਫੋਰਡੇਬਿਲਿਟੀ ਜਿਹੜਾ ਅੱਜ ਦੀ ਮੇਨ ਗੱਲ ਆਪਾਂ ਕਰਨੀ ਆ ਉਹਨੂੰ ਤੁਸੀਂ ਕਿੱਦਾਂ ਲੈ ਰਹੇ ਹੋ, ਕਿੱਦਾਂ ਹਾਊ ਯੂ ਗੋਨਾ ਟੈਕਲ ਦੈਟ ਕਿ ਜਿਹੜੀ ਆਮ ਜਿਹੜਾ ਇੱਕ ਬੰਦਾ ਕਿਤੇ ਕੰਮ ਕਰ ਰਿਹਾ ਜਿਹਦੇ ਵੇਜਿਸ ਇੰਨੀ ਜ਼ਿਆਦਾ ਨਹੀਂ ਆ ਉਹਦੇ ਲਈ ਹੁਣ ਅੱਜ ਕੱਲ੍ਹ ਜਿਹੜਾ ਘਰ ਅਫੋਰਡ ਕਰਨਾ ਵੀ ਬਹੁਤ ਮੁਸ਼ਕਿਲ ਹੋ ਰਿਹਾ ਨਾ। ਬਾਕੀ ਹਰੇਕ ਚੀਜ਼ ਦੀ ਪ੍ਰਾਈਸਿਸ ਵੱਧ ਰਹੀਆਂ ਨੇ, ਗਰੋਸਰੀਜ਼ ਤੋਂ ਲੈ ਕੇ ਆਪਾਂ ਜਿਹੜੀ ਮਰਜ਼ੀ ਗੱਲ ਕਰ ਲਈਏ, ਉਹਨੂੰ ਕਿੱਦਾਂ ਟੈਕਲ ਕਰੋਗੇ? ਸੋ ਅਫੋਰਡੇਬਿਲਿਟੀ ਇੱਕ ਬਹੁਤ ਵੱਡੀ ਇਸ਼ੂ ਹੈਗੀ ਹੈ ਸਾਡੀ ਕਮਿਊਨਿਟੀ ਦੇ ਵਿੱਚ। ਸਾਡੀ ਕਮਿਊਨਿਟੀ ਬਹੁਤ ਮਿਹਨਤੀ ਹੈਗੀ ਹੈ ਤੇ ਆਪਾਂ ਹੁਣ ਕਹਿ ਰਹੇ ਹਾਂ ਕਿ ਕਾਰ ਇੰਸ਼ੋਰੈਂਸ ਪੇ ਕਰੋ। ਗੈਸ ਦੀ ਪ੍ਰਾਈਸ $2 ਹੋ ਗਈ ਅੱਜ, $2 ਤੋਂ ਥੋੜੀ ਉੱਤੇ ਹੋ ਗਈ ਅੱਜ। ਸੋ ਵੀ ਨੀਡ ਟੂ ਮੇਕ ਸ਼ੋਰ ਵੀਰ ਟੇਕਿੰਗ ਕੇਅਰ ਆਫ ਆਰ ਕਮਿਊਨਿਟੀ। ਸੋ ਆਪਾਂ ਫਰਸਟ ਆਫ ਆਲ ਹਾਊਸਿੰਗ ਜਿਹੜੀ ਇਸ਼ੂ ਹੈਗੀ ਆ ਆਪਾਂ 1.5 million homes ਨੂੰ ਰਿਜ਼ਰਵ ਕਰਨਾ ਆ ਤਾਂ ਕਿ ਉਹਨਾਂ ਦੀ price cap ਹੋ ਜਾਵੇ। So that will help a lot of new home buyers to make sure that they can afford a home. ਆਪਾਂ also rent control ਨੂੰ ਲੈ ਕੇ ਆਉਣਾ ਆ ਤਾਂ ਕਿ rent control ਇੱਕ ਬਹੁਤ ਵੱਡੀ ਇਸ਼ੂ ਹੈਗੀ ਆ। ਫੋਰਡ ਸਰਕਾਰ ਨੇ ਕਿਹਾ ਸੀ ਕਿ ਆਪਾਂ ਰੈਂਟ ਕੰਟਰੋਲ ਵਾਪਸ ਲੈ ਕੇ ਆਉਣਾ, ਉਹਨਾਂ ਨੇ ਨਹੀਂ ਕੀਤਾ। ਆਪਾਂ ਜ਼ਰੂਰ ਕਰਾਂਗੇ ਬਿਕਾਜ਼ ਵੀ ਨੋ ਦੈਟ ਫॉर एग्जांपल ਜਿਹੜੇ ਸੀਨੀਅਰਸ ਹੈਗੇ ਨੇ ਉਹਨਾਂ ਦੀ ਪੈਨਸ਼ਨ $1000 ਹੁੰਦੀ ਆ ਪਰ ਪਰਸਨ। ਉਹ ਕਿਵੇਂ ਰੈਂਟ ਅਫੋਰਡ ਕਰ ਸਕਦੇ ਆ ਜੇ ਉਹ ਕਿਸੇ ਬੇਸਮੈਂਟ ਦੇ ਵਿੱਚ ਜਾਂ ਅਪਾਰਟਮੈਂਟ ਲੈਣਾ ਚਾਹੁੰਦੇ ਆ। ਹੁਣ ਅਪਾਰਟਮੈਂਟਸ 2-3 ਦੇ ਹੋ ਗਏ, ਰਾਈਟ? ਸੋ ਵੀ ਨੀਡ ਟੂ ਮੇਕ ਸ਼ੋਰ ਦੈਟ we're taking care of our community। ਆਪਾਂ ਰੈਂਟ ਕੰਟਰੋਲ ਵਾਪਸ ਲੈ ਕੇ ਆਉਣਾ ਆ ਤੇ ਆਪਾਂ ਪ੍ਰਾਈਸਿਸ ਆਫ ਹੋਮਸ ਨੂੰ ਰਿਜ਼ਰਵ ਕਰਨੇ ਨੇ ਤਾਂ ਕਿ ਉਹ ਕੈਪ ਤੋਂ ਵੱਧ ਨਹੀਂ ਸਕਦੇ। ਕਿਉਂਕਿ ਮੈਂ ਆਪ ਖੁਦ ਰੀਅਲ ਸਟੇਟ ਮਾਰਕੀਟ ਦੇ ਵਿੱਚ ਮੈਨੂੰ ਪਤਾ ਹੈ ਕਿ ਜਿਹੜੀ ਸ਼ਾਰਟੇਜ ਹੈ ਘਰਾਂ ਦੀ, ਜਿਵੇਂ ਤੁਸੀਂ ਆਪਣੇ ਪਲਾਨ 'ਚ ਕਹਿ ਰਹੇ ਹੋ ਕਿ ਤੁਸੀਂ ਇੰਨੇ ਘਰ ਜ਼ਿਆਦਾ ਐਡ ਹੋਣਗੇ, ਉਹਦੇ ਨਾਲ ਬਹੁਤ ਜ਼ਿਆਦਾ ਮੇਰੇ ਹਿਸਾਬ ਨਾਲ ਫਰਕ ਪਊਗਾ ਪ੍ਰਾਈਸਿਸ ਦੇ ਲਈ ਵੀ ਔਰ ਲੋਕਾਂ ਕੋਲ ਚੋਇਸ ਜ਼ਿਆਦਾ ਹੋ ਜਾਂਦੀ ਹੈ। ਕਿਉਂਕਿ ਹੁਣ ਉਹਦੇ ਕਰਕੇ ਆਪਾਂ ਵੇਖਿਆ ਕਿ ਪਿਛਲੇ ਟਾਈਮ ਦੇ ਵਿੱਚ ਘਰਾਂ ਦੀਆਂ ਜਿਹੜੀਆਂ ਪ੍ਰਾਈਸਿਸ ਨੇ ਬਹੁਤ ਜ਼ਿਆਦਾ ਹਾਈ ਕਰ ਗਈਆਂ ਕਿ ਆਮ ਜਿਹੜਾ ਕੋਈ ਲੇਮੈਨ ਹੈ ਦੇ ਕੈਂਟ ਇਵਨ ਅਫੋਰਡ ਟੂ ਬਾਏ ਹਾਊਸ, ਡਾਊਨ ਪੇਮੈਂਟ ਇਕੱਠੀ ਕਰਨੀ ਔਖੀ ਹੋ ਜਾਂਦੀ ਹੈ। ਸੋ ਦੈਟ ਇਜ਼ ਵੈਰੀ ਗੁੱਡ। ਹੋਰ ਤੁਸੀਂ ਆਪਣੇ ਸੌਰੀ ਜਿਹੜੀ ਦੂਸਰੀ ਗੱਲ ਮੈਂ ਕਹਿਣੀ ਸੀ, ਆਪਾਂ ਦੇਖਿਆ ਸੀ ਕਿ ਫੋਰਡ ਸਰਕਾਰ ਨੇ ਉਹਨਾਂ ਦੀ ਬਿਗ ਬਾਕਸ ਬਾਇਸ ਬਹੁਤ ਹੈਗੀ ਸੀ ਪੈਂਡੈਮਿਕ ਦੇ ਵਿੱਚ। Ford Sarkar they helped all their big corporation friends, but they did not help our community. And as a small business owner, I was deeply hurt by this because 200 bande Costco de vich bade hunde si, but mere office de vich 3 bacche education nahi pad nahi sakte mere office de vich. So ਆਪਾਂ actually tax ਕਰਨਾ ਹੈ ਜਿਹੜੇ ਉਹ big box companies ਹੈਗੇ ਨੇ, ਵੱਡੇ corporations ਹੈਗੇ ਨੇ ਜਿਨ੍ਹਾਂ $1 billion ਤੋਂ ਵੱਧ ਕਮਾਉਂਦੇ ਨੇ in revenue, ਆਪਾਂ ਉਹਨਾਂ ਨੂੰ tax ਕਰਨਾ ਹੈ minimum $500,000. So ਇਸ ਕਰਕੇ ਫਿਰ ਸਾਡੀ community ਦੇ ਵਿੱਚ ਉਹ ਪੈਸਾ ਜ਼ਰੂਰ ਆਊਗਾ to help our children, to help our healthcare system, because Doug Ford ਨੇ basically ਸਾਨੂੰ ਕਹਿਤਾ ਕਿ ਉਹਨਾਂ ਦੀ preference ਹੈਗੀ ਆ corporations ਨੂੰ ਤੇ ਸਾਡੀ community suffer ਕਰੂਗੀ, and that's not okay. So ਆਪਾਂ ਇੱਕ ਬਹੁਤ strong ਆਵਾਜ਼ ਹੋਣਗੇ ਸਾਡੀ community ਵਾਸਤੇ। ਜੰਨਤ ਇਹਦੇ ਵਿੱਚ ਨਾ ਕਈ ਵਾਰੀ ਆਪਾਂ ਵੇਖਿਆ ਜਿਹੜੇ ਬੱਚੇ ਨੇ ਜਦੋਂ ਬੱਚੇ ਯੂਨੀਵਰਸਿਟੀ ਜਾਂਦੇ ਨੇ, ਕਾਲਜਸ ਦੇ ਵਿੱਚ ਜਾਂਦੇ ਨੇ, ਕਈ ਵਾਰੀ ਤਾਂ ਚਲੋ ਪਹਿਲੇ ਸਾਲ ਦੇ ਵਿੱਚ ਨਹੀਂ ਬੱਚਿਆਂ ਨੂੰ ਪ੍ਰੋਪਰ ਪਤਾ ਲੱਗਦਾ ਕਿ ਕਿਹੜੇ ਕੋਰਸਿਸ ਲੈਣੇ ਨੇ ਜਾਂ ਕੋਈ ਕੀ ਕੁਝ ਕਰਨਾ ਹੈ। ਦੂਸਰੀ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਤੁਸੀਂ ਐਜੂਕੇਸ਼ਨ ਕੰਪਲੀਟ ਕਰ ਲੈਂਦੇ ਹੋ, ਕੰਪਲੀਟ ਕਰਨ ਤੋਂ ਬਾਅਦ ਜੇ ਕਿਸੇ ਤੁਸੀਂ ਜੌਬ ਲਈ ਅਪਲਾਈ ਕਰਨਾ ਹੈ,
ਉਹਦੇ ਲਈ ਐਕਸਪੀਰੀਅੰਸ ਜ਼ਰੂਰੀ ਹੋਣਾ ਚਾਹੀਦਾ। ਕਿਉਂ ਨਾ ਆਪਾਂ ਉਸ ਤਰੀਕੇ ਦੀ ਕੋਈ ਚੀਜ਼ ਸਾਡੀ ਕਮਿਊਨਿਟੀ 'ਚ ਹੋਵੇ ਜਾਂ ਸਾਰੇ ਜਿਹੜੇ ਲੋਕੀ ਨੇ, ਜਿਹੜੇ ਬੱਚੇ ਨੇ, ਜਿਹੜੇ ਯੂਨੀਵਰਸਿਟੀ ਤੋਂ ਪਾਸ ਆਊਟ ਕਰਦੇ ਨੇ, ਵੀ ਆਪਾਂ ਉੱਦਾਂ ਦਾ ਕੋਈ ਪ੍ਰੋਗਰਾਮ ਉਹਨਾਂ ਦੇ ਲਈ ਵੀ ਕਰ ਸਕੀਏ। ਯੂ ਨੋ ਬਾਈ ਦ ਟਾਈਮ ਦੇ ਗ੍ਰੈਜੂਏਟ ਦੇ ਹੈਵ ਸਰਟਨ ਆਵਰਸ ਅੰਡਰ ਦੇਅਰ ਬੈਲਟ ਕਿ ਉਹਨਾਂ ਨੇ ਉਸ ਫੀਲਡ ਦੇ ਵਿੱਚ ਕੰਮ ਕੀਤਾ ਹੈ। ਬਹੁਤ ਵਧੀਆ ਕੁਐਸਚਨ ਤੁਸੀਂ ਪੁੱਛਿਆ ਜੀ। ਸੋ ਮੈਂ ਜਿਹੜੀ ਮੇਰੀ ਟਿਊਟਰਿੰਗ ਸੈਂਟਰ ਹੈਗੀ ਆ, ਆਪਾਂ ਐਕੈਡੈਮਿਕ ਕਾਉਂਸਲਿੰਗ ਵੀ ਦਿੰਦੇ ਨੇ ਬੱਚਿਆਂ ਨੂੰ। ਵੀ ਆਲਸੋ ਹੈਲਪ them apply to universities। ਆਪਾਂ ਦੇਖਦਾ ਬੱਚਾ ਕਿਵੇਂ ਪੜ੍ਹਦਾ ਆ, ਕਿਵੇਂ ਕੰਮ ਕਰਦਾ ਆ, ਕਿਹੜਾ ਸੈਕਟਰ ਉਹਨੂੰ ਸੂਟ ਕਰੂਗਾ। ਸੋ ਆਪਾਂ ਵੀ ਜਦੋਂ ਬੱਚੇ ਸਾਡੇ ਕੋਲ ਆਉਂਦੇ ਨੇ, we help them and we will be helping a lot of our students all across Brampton East apply for university because ਬਹੁਤ ਸਾਰੇ ਬੱਚੇ ਜਿਹੜੇ ਹੈਗੇ ਨੇ ਉਹ confused ਹੈਗੇ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ ਡਾਕਟਰ, ਇੰਜੀਨੀਅਰ ਜਾਂ ਬਿਜ਼ਨਸ ਓਨਰ ਤੋਂ ਬਾਅਦ ਕੀ ਕਿਹੜੇ ਜੌਬਸ ਹੈਗੇ ਨੇ। So we need to help bridge and merge our children into a good sector for them ਜਿੱਥੇ ਉਹ ਤਰੱਕੀਆਂ ਕਰ ਸਕਦੇ ਨੇ। So also ਮੈਂ ਇੱਕ small business apprenticeship program ਬਣਾਉਣਾ ਹੈ Brampton East ਦੇ ਵਿੱਚ, ਤਾਂ ਕਿ ਆਪਾਂ ਯੂਨੀਵਰਸਿਟੀ ਸਟੂਡੈਂਟਸ ਤੇ small businesses ਨੂੰ introduce ਕਰਾ ਸਕਦੇ ਹਾਂ, ਜਿੱਥੇ ਬੱਚੇ can get their experience on their resume ਜਾਂ their hours, and then the small businesses will have a little bit more manpower to expand their business because ਮੈਨੂੰ ਪਤਾ ਹੈ as a small business owner, ਮੈਨੂੰ ਪਤਾ ਹੈ expansion ਇੱਕ pandemic ਦੇ ਵਿੱਚ ਬਹੁਤ ਔਖੀ ਹੈਗੀ ਹੈ because we were closed for 18 months. A lot of small businesses are playing catch up. ਆਪਾਂ just because the community, and ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ ਕਿ just because we are open now does not mean that our businesses are doing well. Our businesses are 18 months behind. ਆਪਾਂ 18 ਮਹੀਨਾ behind ਹੈਗੇ ਆ। So we are running right now to get to a stable position. ਆਪਾਂ ਹਾਲੇ stable ਹੈ ਨਹੀਂ। ਜਿੱਦਾਂ ਫੋਰਡ ਸਰਕਾਰ ਕਹਿੰਦੀ ਹੈ ਕਿ ਉਹ ਸਾਰਾ ਕੁਝ ਖੁੱਲ ਗਿਆ, everyone is okay, ਆਪਾਂ ਨਹੀਂ ਠੀਕ ਹੈਗੇ ਆ। So we want to push for small businesses ਦੀ ਤਰੱਕੀ, especially Brampton East ਦੇ ਵਿੱਚ, ਕਿਉਂਕਿ small businesses are the pillar of this community. ਜਦੋਂ ਜਿੱਥੇ ਤੁਸੀਂ ਦੇਖੋ ਇੱਕ restaurant owner ਹੈਗਾ ਆ, logistics company ਹੈਗੀ ਆ, ਬਹੁਤ ਸਾਰੇ small businesses ਹੈਗੇ ਨੇ, and we serve our community. ਸਾਨੂੰ ਪਤਾ ਹੈਗਾ ਸਾਡੀ ਕਮਿਊਨਿਟੀ ਦੀ ਨੀਡਸ ਕੀ ਹੈਗੀ ਆ। ਕਾਰਪੋਰੇਸ਼ਨਸ ਨੂੰ ਮਾਲੂਮ ਨਹੀਂ ਹੈਗਾ ਕਿ ਆਪਾਂ ਸਾਨੂੰ ਕੀ ਚਾਹੀਦਾ ਹੈ। ਸੋ ਸਮਾਲ ਬਿਜ਼ਨੈਸਿਸ ਵਾਸਤੇ ਆਪਾਂ ਦੋ ਸਾਲ ਵਾਸਤੇ ਆਪਾਂ ਐਕਚੁਅਲੀ ਸਮਾਲ ਬਿਜ਼ਨਸ ਟੈਕਸ ਨੂੰ ਹੰਡਾਉਣਾ ਆ। we're not going to be charging small business tax for 2 years because we know how hard it was. even ਮੇਰੇ ਵਾਸਤੇ 2 ਸਾਲ ਵਾਸਤੇ ਮੈਂ ਬੰਦ ਸੀ ਤੇ ਹੁਣ ਤੁਸੀਂ ਮੈਨੂੰ ਟੈਕਸਸ ਮੰਗ ਰਹੇ ਹੋ, ਮੇਰੇ ਕੋਲ ਕੋਈ ਸੈਂਸ ਬਣਦੀ ਆ। so we want to make sure that we are helping our community. ਹਾਂ ਨਹੀਂ ਬਿਲਕੁਲ ਬਹੁਤ ਜ਼ਰੂਰੀ ਹੈ ਕਿ ਇਹਦੇ ਵਿੱਚ ਜਿਹੜੇ ਬੱਚੇ ਨੇ, ਬੱਚਿਆਂ ਦੀ ਵੀ ਹੈਲਪ ਹੋ ਸਕਦੀ ਹੈ ਕਿ they can get their hours, they can get their experience. ਔਰ ਜਿਹੜੇ ਬਿਜ਼ਨਸ ਨੇ ਉਹਨਾਂ ਦੀ ਵੀ ਹੈਲਪ ਹੋਊਗੀ ਕਿਉਂਕਿ ਉਹਨਾਂ ਨੂੰ ਉਨੀ ਮੈਨ ਪਾਵਰ ਮਿਲ ਜਾਂਦੀ ਹੈ, ਰਾਈਟ? ਸੋ they can expand as well. ਇੱਕ ਵਾਰੀ ਜੰਨਤ ਆਪਣੇ ਨਾ ਤੁਸੀਂ ਜਿਹੜਾ ਤੁਹਾਡਾ ਕੈਂਪੇਨ ਆਫਿਸ ਹੈ, ਆਫਿਸ ਦਾ ਐਡਰੈਸ ਤੇ ਆਪਣਾ ਕੈਂਪੇਨ ਆਫਿਸ ਦਾ ਜਿਹੜਾ ਟੈਲੀਫੋਨ ਨੰਬਰ ਹੈ ਉਹ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਨਾਲ ਸਾਂਝਾ ਕਰ ਲਓ। ਇਹਦੇ ਵਿੱਚ ਜੇਕਰ ਜਿਹੜੇ ਸਾਡੇ ਬੱਚੇ ਵੀ ਜਿਹੜੇ ਸੁਣਦੇ ਨੇ ਉਹ ਵੋਲੰਟੀਅਰ ਕਰਨਾ ਚਾਹੁੰਦੇ ਨੇ, ਯੂ ਨੋ, ਸੋ ਉਹਨਾਂ ਲਈ ਵੀ ਆਪਣਾ ਮੈਸੇਜ ਜ਼ਰੂਰ ਇੱਕ ਵਾਰੀ ਦਿਓ। But thank you so much for having me on the show. ਤੁਸੀਂ ਜਦੋਂ ਮਰਜ਼ੀ ਮੇਰੇ ਆਫਿਸ ਦੇ ਵਿੱਚ ਆ ਸਕਦੇ ਹੋ, ਮੇਰਾ ਡੋਰ ਹਮੇਸ਼ਾ ਖੁੱਲ੍ਹਾ ਹੈਗਾ ਹੈ ਮੇਰੇ ਕਮਿਊਨਿਟੀ ਵਾਸਤੇ। ਆਪਾਂ 7 ਸਨਪੈਕ ਬੁਲੇਵਾਰਡ 'ਤੇ ਲੋਕੇਟਡ ਹੈਗੇ ਆ, ਯੂਨਿਟ 5, ਤੇ ਸਾਡਾ ਫੋਨ ਨੰਬਰ ਹੈਗਾ ਆ 647-532 1415 ਤੇ 647 ਹਾਂਜੀ 647 532 1415 ਜੰਨਤ ਉਹਨਾਂ ਦਾ ਜਿਹੜਾ ਆਫਿਸ ਦਾ ਟੈਲੀਫੋਨ ਨੰਬਰ ਹੈ। ਜੇਕਰ ਸਾਡੇ ਬੱਚੇ ਜਾਂ ਕੋਈ ਵੀ ਇਹਨਾਂ ਨਾਲ ਤਾਲਮੇਲ ਕਰਨਾ ਚਾਹੁੰਦਾ, 7 ਸਨਪੈਕ ਬੁਲੇਵਾਰਡ, ਹਾਂਜੀ 7 ਸਨਪੈਕ ਬੁਲੇਵਾਰਡ, ਤੇ ਜਿਹਨੂੰ ਕਮਿਊਨਿਟੀ ਆਵਰਸ ਚਾਹੀਦੀਆਂ ਨੇ ਜਾਂ ਪੋਲਿਟਿਕਸ ਦੀ ਐਕਸਪੀਰੀਅੰਸ ਚਾਹੀਦਾ ਹੈ, ਤੁਸੀਂ ਜ਼ਰੂਰ ਸਾਡੇ ਕੈਂਪੇਨ 'ਤੇ ਹੈਲਪ ਕਰ ਸਕਦੇ ਹੋ। ਸਾਨੂੰ ਬਹੁਤ ਮਦਦ ਚਾਹੀਦੀ ਹੈ ਸਾਡੀ ਮੈਸੇਜ ਨੂੰ ਪੂਰੀ ਕਮਿਊਨਿਟੀ ਨੂੰ ਪਹੁੰਚਣਾ ਆ। ਸੋ ਜੇ ਤੁਸੀਂ ਸਾਨੂੰ ਹੈਲਪ ਕਰ ਸਕਦੇ ਹੋ, ਆਈ ਵੁੱਡ ਰੀਅਲੀ ਅਪਰੀਸ਼ੀਏਟ ਇਟ। ਇਹ ਇਲੈਕਸ਼ਨ ਬਹੁਤ ਇੰਪੋਰਟੈਂਟ ਹੈਗੀ ਆ ਸਾਡੀ ਕਮਿਊਨਿਟੀ ਦੀ ਤਰੱਕੀਆਂ ਵਾਸਤੇ। ਆਪਾਂ ਦੇਖਿਆ ਹੋਇਆ ਕਿ ਫੋਰਡ ਸਰਕਾਰ ਨੇ ਸਾਡੀ ਕਮਿਊਨਿਟੀ ਨੂੰ ਛੱਡਤਾ। ਸੋ ਆਪਾਂ
ਸਾਡੇ ਕਮਿਊਨਿਟੀ ਨੂੰ ਫੋਰਵਰਡ ਲੈ ਕੇ ਜਾਣਾ ਆ ਆਪਾਂ ਬੱਚਿਆਂ ਵਾਸਤੇ ਕੰਮ ਕਰਨਾ ਹੈ ਫੈਮਲੀਜ਼ ਵਾਸਤੇ ਕੰਮ ਕਰਨਾ ਹੈ ਸਮਾਲ ਬਿਜ਼ਨੈਸਿਸ ਵਾਸਤੇ ਕੰਮ ਵੀ ਕਰਾਂਗੇ ਤੇ ਸੀਨੀਅਰਸ ਨਾਲ ਦੇ ਨਾਲ ਵੀ ਸੋ ਆਈ ਹੋਪ ਵੀ ਕੈਨ ਕਾਊਂਟ ਔਨ ਯੋਰ ਸਪੋਰਟ ਮੈਨੂੰ ਕਾਮਯਾਬ ਕਰੋ ਤਾਂ ਕਿ ਮੈਂ ਕੁਈਨਸ ਪਾਰਕ ਜਾ ਕੇ ਆਪ ਦੀ ਆਵਾਜ਼ ਉਠਾ ਸਕਾਂ ਬਹੁਤ ਸਾਰੇ ਬਜ਼ੁਰਗ ਸਾਨੂੰ ਸੁਣਦੇ ਨੇ ਮੈਂ ਵੀ ਫੇਰ ਪੰਜਾਬੀ ਦੇ ਵਿੱਚ ਇਹਨਾਂ ਦਾ ਟੈਲੀਫੋਨ ਨੰਬਰ ਸਾਂਝਾ ਕਰਨਾ ਚਾਹੁੰਦਾ ਕਿਉਂਕਿ ਆਪਣੇ ਇੱਥੇ ਨਾ ਬਹੁਤ ਸਾਰੇ ਸੀਨੀਅਰ ਦੇ ਕਲੱਬਸ ਨੇ ਹਾਂ ਸਾਰੇ ਨੇ ਉਹ ਹੈਲਪ ਕਰਨੀ ਚਾਹੁੰਦੇ ਨੇ 647 532 14-15 ਤੇ ਤੁਸੀਂ ਜੰਨਤ ਉਹਨਾਂ ਦੇ ਆਫਿਸ ਦੇ ਵਿੱਚ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜਿਹੜੇ ਸਾਡੇ ਬੱਚੇ ਵੀ ਕਿਉਂਕਿ ਇਹ ਬੱਚੇ ਨੇ ਅੱਗੇ ਜਾ ਕੇ ਲੀਡਰ ਬਣਨਾ ਜਿੱਦਾਂ ਜੰਨਤ ਵਰਗੇ ਨੇ ਇਹ ਹੁਣ ਪੋਲਿਟਿਕਸ ਦੇ ਵਿੱਚ ਸਾਡੇ ਬੱਚੇ ਨੇ ਗਾਂਹ ਜਾ ਕੇ ਸਾਨੂੰ ਰਿਪਰੈਜ਼ੈਂਟ ਕਰਨਾ ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਪੋਲਿਟਿਕਸ 'ਚ ਆਉਣ ਤਾਂ ਜ਼ਰੂਰ ਇਹਨਾਂ ਦੇ ਨਾਲ ਜੋੜੋ ਇਹਨਾਂ ਦੇ ਕੈਂਪੇਨ ਆਫਿਸ ਦੇ ਨਾਲ ਜੋੜੋ ਜਿੱਥੇ ਬੱਚਿਆਂ ਨੂੰ ਆਵਰਸ ਵੀ ਮਿਲਣਗੇ ਜਿਹੜੇ ਉਹਨਾਂ ਨੂੰ ਚਾਹੀਦੇ ਹੁੰਦੇ ਨੇ ਸੋ ਜੰਨਤ ਬਹੁਤ ਇੱਕ ਪੁਸ਼ ਤੁਸੀਂ ਜਾਣ ਤੋਂ ਪਹਿਲਾਂ ਹੋਰ ਕੋਈ ਚੀਜ਼ ਐਡ ਕਰਨਾ ਚਾਹੁੰਦੇ ਹੋ ਐਂਡ ਦੇ ਵਿੱਚ ਨੋ ਥੈਂਕ ਯੂ ਸੋ ਮਚ ਤੇ ਅਗੇਨ ਮੈਂ ਇੱਕ ਵਾਰੀ ਹੋਰ ਕਹਿੰਦੀ ਆ ਕਿ ਇਸ ਇਲੈਕਸ਼ਨ ਬਹੁਤ ਇੰਪੋਰਟੈਂਟ ਹੈਗਾ ਸਾਡੇ ਬੱਚਿਆਂ ਦੇ ਫਿਊਚਰ ਵਾਸਤੇ ਸਾਡੇ ਸੀਨੀਅਰਸ ਦੇ ਫਿਊਚਰ ਵਾਸਤੇ ਅਗੇਨ ਫੋਰਡ ਸਰਕਾਰ ਨੇ ਸਾਨੂੰ ਦਿਖਾਇਆ ਸੀ ਕਿ ਆਪਾਂ ਇੰਪੋਰਟੈਂਟ ਨਹੀਂ ਹੈਗੇ ਇਸ ਕਮਿਊਨਿਟੀ ਦੇ ਵਿੱਚ ਉਹਨਾਂ ਦੀ ਫੋਕਸ ਹੈਗੀ ਆ ਬਿਗ ਕਾਰਪੋਰੇਸ਼ਨਸ ਤੇ ਜਿਹੜੇ ਸਾਡੇ ਫੈਮਲੀਜ਼ ਹੈਗੇ ਨੇ ਆਪਾਂ ਬਹੁਤ ਮਜਬੂਰ ਪੋਜੀਸ਼ਨ ਦੇ ਵਿੱਚ ਪਾਤਾ ਹੋਇਆ ਸੀ ਸੋ ਆਪਾਂ ਕਮਿਊਨਿਟੀ ਨਾਲ ਦੀ ਨਾਲ ਆਪਾਂ ਸਪੋਰਟ ਕਰਨੀ ਆ ਸਾਡੀ ਕਮਿਊਨਿਟੀ ਨੂੰ ਸੋ ਆਈ ਹੋਪ that we can count on your support on June 2nd ਜੀ ਬਹੁਤ ਜੰਨਤ ਤੁਹਾਡਾ ਧੰਨਵਾਦ ਸੋ 2 ਜੂਨ ਨੂੰ ਜਿਹੜੀਆਂ ਇਲੈਕਸ਼ਨਸ ਨੇ ਉਹ ਹੋਣੀਆਂ ਨੇ ਤੇ ਜੰਨਤ ਉਹਨਾਂ ਨੇ ਜਿਹੜਾ ਆਪਣੇ ਸਾਰੇ ਵਿਊਜ਼ ਨੇ ਜਿੰਨੀਆਂ ਵੀ ਅੱਜ ਕੱਲ੍ਹ ਜਿਹੜੀਆਂ ਪ੍ਰੋਬਲਮਸ ਨੇ ਸਾਡੀ ਕਮਿਊਨਿਟੀ ਨੂੰ ਦਰਪੇਸ਼ ਨੇ ਆਲੇ ਦੁਆਲੇ ਸਾਰੇ ਜਿਹੜੇ ਵਸਨੀਕ ਨੇ ਜਿਹੜੇ ਉਹ ਪ੍ਰੋਬਲਮਸ ਦੇ ਥਰੂ ਲੰਘਦੇ ਨੇ ਸਾਰਿਆਂ ਦੇ ਉੱਤੇ ਇਹਨਾਂ ਦੇ ਵਿਚਾਰ ਲਏ ਨੇ ਹੁਣ ਤੁਸੀਂ ਆਪਣਾ ਮਨ ਬਣਾਉਣਾ ਕਿ ਤੁਹਾਨੂੰ ਇਹਨਾਂ ਦੇ ਵਿਚਾਰ ਕਿੱਦਾਂ ਦੇ ਲੱਗੇ ਸੋ ਇਹਨਾਂ ਦੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਆਫਿਸ ਦਾ ਟੈਲੀਫੋਨ ਨੰਬਰ ਦੁਬਾਰਾ ਦੱਸ ਦਿੰਦਾ ਤੁਸੀਂ ਜੇਕਰ ਇਹਨਾਂ ਨਾਲ ਸੰਪਰਕ ਕਰਨਾ 6475321415 ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਐਂਡ ਥੈਂਕਸ ਅ ਲੋਟ ਜੰਨਤ ਫॉर ਕਮਿੰਗ ਟੂ ਆਵਰ ਸਟੂਡੀਓ ਥੈਂਕ ਯੂ ਸੋ ਮਚ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ